ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਸਾ ਮਹੱਲਾ ਪਹਿਲਾ। ਮਨਸਾ ਮਨਹਿ ਸਮਾਇਲੇ ਭਵਜਲ ਸੱਚ ਤਰਣਾ ਆਦ ਜੁਗਾਦ ਦਇਆਲ ਤੂੰ ਠਾਕੁਰ ਤੇਰੀ ਸਰਣਾ ਤੂੰ ਦਾਤਾ ਹਮ ਜਾਚਕਾ ਹਰ ਦਰਸ਼ਨ ਦੀਜੈ ਗੁਰਮੁਖ ਨਾਮ ਧਿਆਈਐ ਮਾਨ ਮੰਦਰ ਭੀਜੈ ਰਹਾਉ ਕੂੜਾ ਲਾਲਚ ਛੋਡੀਐ ਤਉ ਸਾਜ ਪਛਾਣੈ ਗੁਰ ਕੈ ਸ਼ਬਦ ਸਮਾਈਐ ਪਰਮਾਰਥ ਜਾਣੈ ਇਹੋ ਮਨ ਰਾਜਾ ਲੋਭੀਆ ਲੁਭਤਾਉ ਲੋਭਾਈ ਇਹੋ ਮਨ ਰਾਜਾ ਇੱਥੇ ਠਮਕ ਲੋਭੀਆ ਇੱਥੇ ਵਿਸਰਾਉ ਲੁਭਤਾਉ ਲੋਭਾਈ ਇਹ ਭੱਬੇ ਹੀ ਬੋਲਨੇ ਲੋਭੀਆ ਲੁਭਤੋ ਲੋਭਾਈ ਬੱਬੇ ਨੀ ਬੋਲਨੇ ਸ਼ੁੱਧ ਉਚਾਰਨ ਕਰਨਾ ਭੱਬਿਆਂ ਨਾਲ ਗੁਰਮੁਖ ਲੋਭ ਨਿਵਾਰੀਐ ਹਰ ਸਿਓ ਬਾਣ ਆਈ ਕੱਲਰ ਖੇਤੀ ਬੀਜੀਐ ਕਿਉ ਲਾਹਾ ਪਾਵੈ ਮਨਮੁਖ ਸੱਚ ਨਾ ਭੀਜਈ ਕੂੜ ਕੂੜ ਗਡਾਵੈ ਮਨਮੁਖ ਪਾਤੀ ਯਮਕ ਲਾ ਦੇ ਲਾਲਚ ਛੋਡੋ ਲਾਲਚ ਛੋਡੋ ਅੰਦੇਹੋ ਲਾਲਚ ਦੁਖ ਭਾਰੀ ਸਾਚਾ ਸਾਹਿਬ ਮਨ ਵਸੈ ਹਉਮੈ ਬਿਖ ਮਾਰੀ ਦੁਬਿਦਾ ਛੋਡ ਕੁਆਟੜੀ ਮੂਸਹ ਗੇ ਭਾਈ ਅਹਿਨਿਸ ਨਾਮ ਸਲਾਹੀਐ ਸਤਿਗੁਰ ਸਰਣਾਈ ਮਨਮੁਖ ਪੱਥਰ ਸੈਲ ਹੈ ਤ੍ਰਿਗ ਜੀਵਨ ਫੀਕਾ ਜਾਲ ਮਹਿ ਕੀਤਾ ਰਾਖੀਐ ਆਵ ਅੰਤਰ ਸੂਕਾ ਹਰ ਕਾ ਨਾਮ ਨਿਧਾਨ ਹੈ ਪੂਰੈ ਗੁਰ ਦੀਆ ਨਾਨਕ ਨਾਮ ਨਾ ਵਿਸਰੈ ਮਾਥ ਅੰਮ੍ਰਿਤ ਪੀਆ। ਆਸਾ ਮਹੱਲਾ ਪਹਿਲਾ। ਚੱਲੇ ਚੱਲਣ ਹਾਰ ਵਾਟ ਵਟਾਇਆ ਧੰਦ ਪਿੱਟੇ ਸੰਸਾਰ ਸੱਚ ਨਾ ਪਾਇਆ ਕਿਆ ਭਵੀਐ ਕਿਆ ਢੂਡੀਐ ਗੁਰ ਸ਼ਬਦ ਦਿਖਾਇਆ ਮਮਤਾ ਮੋਹ ਵਿਸਰਜਿਆ ਆਪਣਾ ਘਰ ਆਇਆ। ਹਾਂ ਇਹ ਵਿਸਰਜਿਆ ਹੀ ਉਚਾਰਨ ਕਰਨਾ ਵਾਵੇ ਤੋਂ ਚੱਕ ਕੇ ਵਿਸਰਜਿਆ ਨੀ ਕਹਿਣਾ ਵਿਸਰਜਿਆ। ਰਹਾਉ ਸੱਚ ਮਿਲੈ ਸੱਚਿਆਰ ਕੂੜ ਨਾ ਪਾਈਐ ਸੱਚੇ ਸਿਓ ਚਿਤ ਲਾਏ ਬਹੁੜ ਨਾ ਆਈਐ ਮੋਇਆ ਕਹੁ ਕਿਆ ਰੋਵਹੁ ਰੋਏ ਨਾ ਜਾਣਹੁ। ਹਾਂ ਇੱਥੇ ਹੋੜਾ ਹੀ ਲੱਗਿਆ ਮੋਇਆ ਇੱਥੇ ਨੀ ਕਹਿਣਾ ਮੋਇਆ। ਮੋਇਆ ਕਹੁ ਕਿਆ ਰੋਵਹੁ ਰੋਏ ਨਾ ਜਾਣਹੁ ਰੋਵਹੁ ਸੱਚ ਸਲਾਹੇ ਹੁਕਮ ਪਛਾਣਹੁ ਹਾਂ ਪਛਾਣਹੁ ਹੁਕਮੀ ਵਜਹ ਲਿਖਾਏ ਹੁਕਮੀ ਵਜਹ ਲਿਖਾਏ ਹੁਕਮੀ ਵਜਹ ਲਿਖਾਏ ਆਇਆ ਜਾਣੀਐ ਲਾਹਾ ਪੱਲਾ ਪਾਏ ਹੁਕਮ ਸਿਆਣੀਐ ਹੁਕਮੀ ਪੈਦਾ ਜਾਏ ਦਰਗਹ ਭਾਣੀਐ ਹੁਕਮੇ ਹੀ ਸਿਰ ਮਾਰ ਬੰਦਰ ਬਾਣੀਐ। ਹਾਂਜੀ ਬੰਦਰ ਬਾਣੀਐ ਨੀ ਕਹਿਣਾ ਆਮ ਪਾਠੀ ਸਿੰਘ ਇਕੱਠਾ ਹੀ ਕਹਿ ਜਾਂਦੇ ਹਨ ਹੁਕਮੇ ਹੀ ਸਿਰ ਮਾਰ ਬੰਦ ਇੱਥੇ ਯਮਕ ਲਾ ਕੇ ਥੋੜਾ ਜਾ ਰੁਕ ਕੇ ਰਬਾਣੀ ਐ ਲਾਹਾ ਸੱਚ ਨਿਆਉ ਮਨ ਵਸਾਈਐ ਲਿਖਿਆ ਪੱਲੇ ਪਾਏ ਗਰਭ ਵਜਾਈਐ
ਮਨ ਮੁਖੀਆ ਸਿਰ ਮਾਰ ਵਾਦ ਖਪਾਈਐ ਠੱਗ ਮੁੱਠੀ ਕੂੜਿਆਰ ਬੰਨ ਚਲਾਈਐ ਸਾਹਿਬ ਹਿਰਦੈ ਵਸਾਏ ਨਾ ਪੱਛੋ ਤਾਵਹੀ ਗੁਣਹਾ ਬਖਸਨਹਾਰ। ਹਾਂਜੀ ਗੁਣਹਾ ਬਖਸਨਹਾਰ ਗੁਣਹਾ ਥੋੜਾ ਜਿਹਾ ਪਾਰਾ ਬੋਲ। ਸ਼ਬਦ ਕਮਾਵਹੀ ਨਾਨਕ ਮੰਗੈ ਸੱਚ ਗੁਰਮੁਖ ਘਾਲੀਐ ਮੈਂ ਤੁਜ ਬਿਨ ਅਵਰ ਨਾ ਕੋਏ ਨਦਰ ਨਿਹਾਲੀਐ। ਆਸਾ ਮਹੱਲਾ ਪਹਿਲਾ ਕਿਆ ਜੰਗਲ ਢੂਡੀ ਜਾਏ ਮੈਂ ਘਰ ਬਾਨ ਹਰਿਆਵਲਾ। ਜੇ ਵਿਸਰਾਮ ਧਿਆਨ ਨਾਲ ਲਾਉਣਾ ਕਿਆ ਜੰਗਲ ਢੂਡੀ ਜਾਏ, ਇਹ ਪਹਿਲਾਂ ਵੀ ਬੜੀ ਵਾਰ ਦੱਸ ਦਿੱਤਾ ਜਿੱਥੇ ਦੋਵੇਂ ਢੱਡੇ ਹੋਣ, ਦੋ ਘੱਗੇ ਹੋਣ, ਦੋ ਧੱਗੇ ਹੋਣ, ਦੋ ਭੱਬੇ ਹੋਣ। ਇਹ ਕਈ ਵਾਰ ਇੱਕ ਢੱਡਾ ਤੇ ਇੱਕ ਢੂਡੀ ਇੱਕ ਡੱਡਾ ਬੋਲਿਆ ਜਾਂਦਾ, ਦੋਵੇਂ ਹੋਣ ਧੱਦੇ ਤੇ ਇੱਕ ਦੱਦਾ ਬੋਲਿਆ ਜਾਂਦਾ, ਦੋਵੇਂ ਭੱਬੇ ਹੋਣ ਤਾਂ ਇੱਕ ਬੱਬਾ ਵੀ ਵਿੱਚ ਨਾਲ ਬੋਲਿਆ, ਭੱਬਾ ਘੱਗਾ, ਘੱਗਾ ਹੋਵੇ ਤੇ ਨਾਲ ਗੱਗਾ ਵੀ ਬੋਲਿਆ ਜਾਂਦਾ, ਦੋਵੇਂ ਘੱਗੇ ਬੋਲਣੇ ਘੱਗਾ। ਇਸੇ ਤਰ੍ਹਾਂ ਧੱਦਾ ਢੂਡੀ ਢੂਡੀ ਯਾਨੀ ਭਾਰਾ ਥੋੜਾ ਜਿਹਾ ਬੋਲਣਾ ਮਿਹਨਤ ਨਾਲ। ਕਿਆ ਜੰਗਲ ਢੂਡੀ ਜਾਏ ਮੈਂ ਘਰ ਬਾਨ ਹਰੀਆਵਲਾ। ਸੱਚ ਟਿਕੈ ਘਰ ਆਏ ਸ਼ਬਦ ਉਤਾਵਲਾ ਜਹ ਦੇਖਾ ਤਹ ਸੋਏ ਅਵਰ ਨਾ ਜਾਣੀਐ ਗੁਰ ਕੀ ਕਾਰ ਕਮਾਏ ਮਹਿਲ ਪਛਾਣੀਐ ਰਹਾਉ ਆਪ ਮਿਲਾਵੈ ਸੱਚ ਤਾ ਮਨ ਭਾਵਈ ਚੱਲੈ ਸਦਾ ਰਜਾਏ ਅੰਕ ਸਮਾਵਈ ਸੱਚਾ ਸਾਹਿਬ ਮਾਨ ਵਸੈ ਵਸਿਆ ਮਾਨ ਸੋਈ ਆਪੇ ਦੇ ਵਡਿਆਈਆ ਦੇ ਟੋਟ ਨਾ ਹੋਈ ਦੇ ਟੋਟ ਨਾ ਹੋਈ ਅਵੇ ਤਵੇ ਕੀ ਚਾਕਰੀ। ਇਹ ਵੀ ਪੋਲਾ ਹੀ ਪਦ ਬੋਲਣੇ ਨੇ, ਆਮ ਅਬੇ ਤਬੇ ਕਹਿ ਜਾਂਦੇ ਨੇ, ਅਬੇ ਤਵੇ ਕੀ ਚਾਕਰੀ ਜਣੇ ਖਣੇ ਦੀ ਯਾਨੀ ਜਿਹੜੀ ਚਾਕਰੀ ਸੇਵਾ ਕਰਨੀ ਹੈ। ਕਿਉ ਦਰਗਹਿ ਪਾਵੈ ਪੱਥਰ ਕੀ ਬੇੜੀ ਜੇ ਚੜੈ ਭਰ ਨਾਲ ਵਡਾਵੈ ਵਡਾਵੈ। ਹਾਂਜੀ ਪੱਥਰ ਕੀ ਬੇੜੀ ਜੇ ਚੜੈ ਭਰ ਨਾਲ ਵਡਾਵੈ, ਭਰ ਨਾਲ ਪਾਠ ਇਕੱਠਾ ਹੀ ਕਰਨਾ ਤੇ ਵਡਾਵੈ ਬੱਬੇ ਨਾਲ ਹੀ ਉਚਾਰਨ ਕਰਨਾ। ਪੱਥਰ ਕੀ ਬੇੜੀ ਜੇ ਚੜੈ ਭਰ ਨਾਲ ਵਡਾਵੈ ਆਪਣਾ ਮਨ ਵੇਚੀਐ ਸਿਰ ਦੀਜੈ ਨਾਲੇ ਗੁਰਮੁਖ ਵਸਤ ਪਛਾਣੀਐ ਆਪਣਾ ਘਰ ਭਾਲੇ ਜੰਮਣ ਮਰਨਾ ਆਖੀਐ ਤਿਨ ਕਰਤੈ ਕੀਆ ਆਪ ਗਵਾਏ ਮਰ ਰਹੇ ਫਿਰ ਮਰਨ ਨਾ ਥੀਆ। ਆਪ ਗਵਾਇਆ ਮਰ ਰਹੇ ਗਵਾਏ ਨੀ ਗਵਾਇਆ, ਆਪ ਗਵਾਇਆ ਮਰ ਰਹੇ ਫਿਰ ਮਰਨ ਨਾ ਥੀਆ ਸਾਈ ਕਾਰ ਕਮਾਵਣੀ ਧੁਰ ਕੀ ਫੁਰਮਾਈ ਜੇ ਮਨ ਸਤਿਗੁਰ ਦੇ ਮਿਲੈ ਕਿਨ ਕੀਮਤ ਪਾਈ ਰਤਨਾ ਪਾਰਕ ਸੋ ਧਣੀ ਤਿਨ ਕੀਮਤ ਪਾਈ ਨਾਨਕ ਸਾਹਿਬ ਮਨ ਵਸੈ ਸੱਚੀ ਵਡਿਆਈ। ਆਸਾ ਮਹੱਲਾ ਪਹਿਲਾ ਜਿਨੀ ਨਾਮ ਵਿਸਾਰਿਆ ਦੂਜੈ ਭਰਮ ਭੁਲਾਈ ਮੂਲ ਛੋਟ ਡਾਲੀ ਲੱਗੇ ਕਿਆ ਪਾਵਹਿ ਛਾਈ ਕਿਆ ਪਾਵਹਿ ਛਾਈ।
ਬਿਨ ਨਾਵੈ ਕਿਉਂ ਛੂਟੀਐ, ਜੇ ਜਾਣੈ ਕੋਈ ਗੁਰਮੁਖ ਹੋਏ ਤਾਂ ਛੂਟੀਐ, ਮਨਮੁਖ ਪਤ ਖੋਈ ਰਹਾਉ, ਜਿਨੀ ਏਕੋ ਸੇਵਿਆ ਪੂਰੀ ਮਤ ਭਾਈ, ਆਦਿ ਜੁਗਾਦ ਨਿਰੰਜਨਾ ਜਾਨ ਹਰ ਸਰਣਾਈ, ਸਾਹਿਬ ਮੇਰਾ ਏਕ ਹੈ ਅਵਰ ਨਹੀਂ ਭਾਈ, ਕਿਰਪਾ ਤੇ ਸੁਖ ਪਾਇਆ ਸਾਚੇ ਪਰਥਾਈ, ਗੁਰ ਬਿਨ ਕਿਨੈ ਨਾ ਪਾਇਓ ਕੀਤੀ ਕਹਾ ਕਹਾਏ, ਆਪ ਦਿਖਾਵੈ ਵਾਟੜੀ ਸੱਚੀ ਭਗਤ ਦ੍ਰਿੜਾਏ। ਇਹ ਵਾਟੜੀ ਹੀ ਪਾਠ ਸੁਧ ਹੈ, ਬਿੰਦੀ ਤੋਂ ਰਹਿਤ ਹੀ ਸੁਧ ਹੈ। ਆਪ ਦਿਖਾਵੈ ਵਾਟੜੀ ਸੱਚੀ ਭਗਤ ਦ੍ਰਿੜਾਏ, ਮਨਮੁਖ ਜੇ ਸਮਝਾਈਐ ਭੀ ਉੱਜੜ ਜਾਏ, ਬਿਨ ਹਰ ਨਾਮ ਨਾ ਛੂਟਸੀ ਮਰ ਨਰਕ ਸਮਾਏ। ਇਹ ਧਿਆਨ ਨਾਲ ਠਮਕ ਲਾਉਣੀ ਹੈ, ਬਿਨ ਹਰ ਨਾਮ ਇੱਥੇ ਠਮਕ ਹੈ, ਨਾ ਛੂਟਸੀ, ਨਾਮ ਨਾ ਛੂਟਸੀ ਨਹੀਂ ਕਹਿਣਾ ਹੈ, ਬਿਨ ਹਰ ਨਾਮ ਨਾ ਛੂਟਸੀ ਮਰ ਨਰਕ ਸਮਾਏ। ਜਨਮ ਮਰੈ ਪਰਮਾਈ ਹੈ ਹਰ ਨਾਮ ਨਾ ਲੇਵੈ, ਤਾ ਕੀ ਕੀਮਤ ਨਾ ਪਵੈ ਬਿਨ ਗੁਰ ਕੀ ਸੇਵੈ, ਜੇਹੀ ਸੇਵ ਕਰਾਈਐ ਕਰਨੀ ਭੀ ਸਾਈ, ਆਪ ਕਰੇ ਕਿਸ ਆਖੀਐ ਵੇਖੈ ਵਡਿਆਈ, ਗੁਰ ਕੀ ਸੇਵਾ ਸੋ ਕਰੇ ਜਿਸ ਆਪ ਕਰਾਏ, ਨਾਨਕ ਸਿਰ ਦੇ ਛੁੱਟੀਐ ਦਰਗਹਿ ਪਤ ਪਾਏ। ਇਹ ਸਿਰ ਦੇ ਇਕੱਠਾ ਨੀ ਕਹਿ ਦੇਣਾ, ਨਾਨਕ ਸਿਰ ਦੇ ਛੁੱਟੀਐ ਦਰਗਹਿ ਪਤ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।